गुड मॉर्निंग स्टूडेंट्स, वेलकम टू ऑनलाइन मॉर्निंग असैम्बली। अज मिति है 19 दिसंबर 2020, दिन शनिवार, सैटरडे, SATURDAY सैटरडे। अज दा विचार, चंगियां आदतां सफलता लई पहली पौड़ी हन। प्यारे बच्चिओ, सानू चंगियां आदतां अपनाउणियां चाहीदियां हन, जिवें समय ते उठना, नहाउणा, भोजन करना, स्कूल जाना, ਵੱਡਿਆਂ ਦਾ ਸਤਿਕਾਰ ਕਰਨਾ, ਤੁਹਾਡੇ ਅਧਿਆਪਕ ਵੱਲੋਂ ਦਿੱਤਾ ਗਿਆ ਹੋਮਵਰਕ ਸਮੇਂ ਸਿਰ ਕਰਨਾ, ਸਮੇਂ 'ਤੇ ਖੇਡਣਾ, ਸਮੇਂ ਸਿਰ ਸੌਣਾ। ਇਹਨਾਂ ਆਦਤਾਂ ਨੂੰ ਅਪਣਾ ਕੇ ਅਸੀਂ ਆਪਣੀ ਜ਼ਿੰਦਗੀ ਵਿੱਚ ਸਫਲਤਾ ਨੂੰ ਹਾਸਿਲ ਕਰ ਸਕਦੇ ਹਾਂ। ਜੋ ਬੱਚਾ ਚੰਗੀਆਂ ਆਦਤਾਂ ਅਪਣਾਉਂਦਾ ਹੈ ਉਹ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਸਫਲਤਾ ਨੂੰ ਹਾਸਿਲ ਕਰਦਾ ਹੈ। ਸਾਡਾ ਪਹਿਲਾ ਪ੍ਰਸ਼ਨ, ਸਿੱਖ ਧਰਮ ਦੇ 9ਵੇਂ ਗੁਰੂ ਕੌਣ ਹਨ? ਹਾਂਜੀ ਬੱਚਿਓ, ਸਿੱਖ ਧਰਮ ਦੇ 9ਵੇਂ ਗੁਰੂ ਹਨ ਸ੍ਰੀ ਗੁਰੂ ਤੇਗ ਬਹਾਦਰ ਜੀ। ਸਾਡਾ ਦੂਜਾ ਪ੍ਰਸ਼ਨ, ਪੰਜਾਬ ਦਾ ਰਾਜ ਰੁੱਖ ਕਿਹੜਾ ਹੈ? ਟਾਹਲੀ ਪੰਜਾਬ ਦਾ ਰਾਜ ਰੁੱਖ ਹੈ। ਤੀਜਾ ਪ੍ਰਸ਼ਨ, ਭਾਰਤ ਵਿੱਚ ਅਧਿਆਪਕ ਦਿਵਸ ਕਦੋਂ ਮਨਾਇਆ ਜਾਂਦਾ ਹੈ? 5 ਸਤੰਬਰ ਨੂੰ। ਸਾਡੇ ਭਾਰਤ ਦੇ ਪਹਿਲੇ ਉਪ ਰਾਸ਼ਟਰਪਤੀ ਡਾਕਟਰ ਸਰਵਪੱਲੀ ਰਾਧਾ ਕ੍ਰਿਸ਼ਨ ਜੀ ਦਾ ਜਨਮ 5 ਸਤੰਬਰ 1888 ਈਸਵੀ ਨੂੰ ਹੋਇਆ ਸੀ। ਇਹਨਾਂ ਦੇ ਜਨਮ ਦਿਨ ਮੌਕੇ 'ਤੇ 1962 ਈਸਵੀ ਤੋਂ ਹਰ ਸਾਲ 5 ਸਤੰਬਰ ਨੂੰ ਅਧਿਆਪਕ ਦਿਵਸ ਮਨਾਇਆ ਜਾਂਦਾ ਹੈ। ਸਾਡਾ ਚੌਥਾ ਪ੍ਰਸ਼ਨ, ਰੋਮਨ ਅੰਕ ਪ੍ਰਣਾਲੀ ਵਿੱਚ 240 ਕਿਵੇਂ ਲਿਖਿਆ ਜਾਂਦਾ ਹੈ? ਅਸੀਂ ਲਿਖਾਂਗੇ ਬੱਚਿਓ CCXL 240। ਸਾਡਾ ਅਖੀਰਲਾ ਪ੍ਰਸ਼ਨ, 1 ਘੰਟੇ ਵਿੱਚ ਕਿੰਨੇ ਮਿੰਟ ਹੁੰਦੇ ਹਨ? 1 ਘੰਟੇ ਵਿੱਚ 60 ਮਿੰਟ ਹੁੰਦੇ ਹਨ। ਆਓ ਬੁੱਝੀਏ। ਰੋਜ਼ ਸਵੇਰੇ ਘਰ ਘਰ ਜਾਵਾਂ, ਢੇਰ ਖਬਰਾਂ ਨਾਲ ਲਿਆਵਾਂ। ਹਾਂਜੀ ਬੱਚਿਓ, ਇਸ ਬੁਝਾਰ ਦਾ ਉੱਤਰ ਹੈ ਹਾਂਜੀ, ਬਿਲਕੁਲ ਸਹੀ ਜਵਾਬ, ਅਖਬਾਰ। Today's words for practice. Today's all word is starting with TH. First word is these. THESE, these. These means a. ਜੋ ਵਸਤੂਆਂ ਸਾਡੇ ਨਜ਼ਦੀਕ ਹੁੰਦੀਆਂ ਹਨ ਉਸ ਲਈ ਅਸੀਂ these ਦੀ ਵਰਤੋਂ ਕਰਦੇ ਹਾਂ। These are flowers. Next word is those. THOSE, those. Those means ਉਹ। ਜੋ ਵਸਤੂਆਂ ਸਾਡੇ ਤੋਂ ਦੂਰ ਹੁੰਦੀਆਂ ਹਨ ਅਸੀਂ those ਦੀ ਵਰਤੋਂ ਕਰਦੇ ਹਾਂ। Those are many flowers. Next word is then. THEN, then. Then means ਫਿਰ। First I did my homework and then played. ਪਹਿਲਾਂ ਮੈਂ homework ਕੀਤਾ, ਮੈਂ ਖੇਡਿਆ। Next word is there. THERE, there means ਉੱਥੇ। There are many children. ਉੱਥੇ ਬਹੁਤ ਸਾਰੇ ਬੱਚੇ ਹਨ। Next word is there. THEIR, there means ਉਹਨਾਂ ਦਾ। The red one is their house. ਪਿਆਰੇ ਬੱਚਿਓ, today's all words these, those, then, there, there। ਪਿਆਰੇ ਬੱਚਿਓ, ਇਹਨਾਂ ਨੂੰ ਪੜ੍ਹੋ, ਲਿਖੋ ਅਤੇ ਪ੍ਰੈਕਟਿਸ ਕਰੋ। ਅਤੇ ਤੁਸੀਂ ਸਾਰੇ ਬੱਚੇ ਸਵੇਰੇ 9 ਵਜੇ DD ਪੰਜਾਬੀ 'ਤੇ ਆਨਲਾਈਨ ਕਲਾਸਿਸ ਜ਼ਰੂਰ ਅਟੈਂਡ ਕਰਨੀਆਂ ਹਨ ਅਤੇ ਉਸ ਦੇ ਵਿੱਚ ਦੱਸਿਆ ਗਿਆ ਤੁਹਾਨੂੰ ਘਰ ਦਾ ਕੰਮ ਸਾਰੇ ਬੱਚਿਆਂ ਨੇ ਚੰਗੀ ਤਰ੍ਹਾਂ ਸੁੰਦਰ ਲਿਖਾਈ ਵਿੱਚ ਆਪਣੀ ਕਾਪੀਆਂ 'ਤੇ ਜ਼ਰੂਰ ਕਰਨਾ ਹੈ। ਚੌਥੀ ਅਤੇ ਪੰਜਵੀਂ ਦਾ ਸੋਮਵਾਰ ਨੂੰ ਦਸੰਬਰ 2020 ਪ੍ਰੀਖਿਆ ਦਾ ਹਿੰਦੀ ਦਾ ਪੇਪਰ ਹੈ। ਪਿਆਰੇ ਬੱਚਿਓ, ਤੁਸੀਂ ਚੰਗੀ ਤਰ੍ਹਾਂ ਇਸ ਪੇਪਰ ਨੂੰ ਹੱਲ ਕਰਨਾ ਹੈ ਅਤੇ ਵਧੀਆ ਨੰਬਰ ਲਿਆਉਣੇ ਹਨ। ਥੈਂਕ ਯੂ।